नहीं जाके पेश हो थाने पुलिस वाले कहते भी साडा नहीं काम बनता जाके जी कंध दीवार कर रहे कहते असं नहीं बंद करवा मुक गया जमन जी ने सारा कुछ कर दिता अज अस कले रह गए इतने अब साडा कोई न्याय नहीं कर रहा है जेड़ा बेटा आया बड़ा खांबरे चर्च दे विच बसा दा इंचार्ज ओदी शह नाल सारा कुछ ही हो रहा है तो इन्होंने सानू बहुत धक्का करन दे हल्ले भी करन दे आ फिर मैं इन्हां नूं आउंदी ने किया मैं कहा तुसीं कंध बंद कर दो घरे नहीं हैगे जदों आउणगे तुसीं उदों कंध करिओ साडा बेटे मेरे हैं नहीं कहिंदा साडा कोई फैसला नहीं होया भी मतलब इस जगह मेरी है तो मैं कंध करनी है खत्म हो गया अन्ना कानून हो गया किसी गरीब की सुनवाई नहीं है जिदा धक्का चलता है माड़ा मोटा जी किसी ना अफसर ना गलबात है वो धक्का करी जाता है किते काम करते हैं तो उतो दिया मैनू भी चंडीगढ़ तो किसी बंद मैं फोन रिकॉर्डिंग नहीं कर सकी मैनू भी चंडीगढ़ों फोन आते भी मैं भगवंत मान के नाल खाली ब्लड पिया है ये भी इन्हों का बीबी के द्योर का जे कल मकान छत लवे तो इनू कोई नंगा कोई गली नहीं है कितों इनू बेचारी विधवा लेडी इंसाफ नहीं मिलन दे पहला गली च सरकारी इट लगी हुई सी इन्हों का कोई मैं 30-35 साल तो मैं देखती इन्हों का रस्ता यो सी बिजली की तार सीवरेज का पाइप पीने वाले पानी का पाइप सारा इधर सी नमस्कार हर सच्ची खबर के साथ आप देख रहे हो आपका अपना चैनल स्मार्ट इंडिया न्यूज सदर थाना जमशेर के अंतर्गत पड़ते गांव चितेवानी की रहने वाली एक विधवा महिला शोषण पत्नी इमैनुअल मसीह ने अपने देवर अयूब मसीह तथा उसके पुत्र सुलेमान मसीह पर उनके घर से आने जाने वाले रास्ते की गली में जबरन दीवार करके उसे बंद करने के आरोप लगाते हुए प्रशासन से इंसाफ की गुहार लगाई है। जानकारी देते हुए उक्त महिला ने बताया कि पति की मौत के बाद से ही देवर द्वारा गली को बंद करके कब्जे की कोशिश की जा रही है। आज उन्होंने जबरन दीवार खड़ी करके रास्ते को बंद कर दिया जिसे गांव की पंचायत के दखल के बाद तोड़ दिया गया। महिला ने देवर के बेटे सुलेमान कुछ गुंडा तत्वों के जरिए उन्हें लगातार जान से मारने की धमकियां देता रहता है जिसकी वजह से उसे अपना घर छोड़कर लुधियाना अपने बेटे के पास रहना पड़ रहा है। उसने बताया जब उन्हें दीवार बनाने से रोका तो पिता पुत्र द्वारा उनसे गाली गलौज व उसकी बेटी रीना उर्फ डेजी के साथ हाथापाई तक करने लगे। पत्रकारों को जानकारी देते हुए गांव की सरपंच कमलजीत कौर ने बताया कि यह विवाद पिछले 1.5 साल से शुरू हुआ था और इस गली में सरकारी ईंटें सीवरेज तथा पानी की पाइप पड़ी थी और लगभग 30-35 वर्षों से वह देख रही है। पीड़ित की महिला इसी घर में रह रही है और इसी सरकारी गली के रास्ते से ये आते जाते हैं। उन्होंने कहा कि पूरी पंचायत इन्हें इंसाफ दिलाने के लिए इनके साथ है और प्रशासन से भी यही अपील करते हैं कि उक्त विधवा महिला को इंसाफ दिया जाए। सुनील कुमार की रिपोर्ट। देखो जी साडे नाल किन्नी बेइज्जती कीती हुई आ साडा बंदा मेरा मुक गया ते उन्हां दा जमन जी दा सारा कुछ कर दिता अज अस कले रह गए इत्थे अज साडा कोई न्याय नहीं कर रहा है अज सानू कल्यां नूं मारन नहीं लिया होया मेरे बच्चे डरदे ने इत्थे रहिंदे हैगे इधर पानी डोलदा तां वी आ साडे नाल लड़ाई करदे सीगे कहिंदे पानी इधर नहीं आउंदा मेरे पोते पोते छोटे छोटे सीगे कहिंदे पानी इधर नहीं आउंदा साडे रोज मारन कुट्टन लग जांदे सी लड़ाइयां करदे सी साडे नाल ए तां
ਇਸ ਕਰਕੇ ਮੈਂ ਦੱਸਦਾ ਇਹ ਜਿਹੜਾ ਘਰ ਵਾਲਾ ਹੈਗਾ ਜਿਹਨਾਂ ਨੇ ਗਲੀ ਬੰਦ ਕੀਤੀ ਹੈਗੀ ਆ ਠੀਕ ਹੈ ਜੀ ਸਰ ਇਹਨਾਂ ਦਾ ਬੇਟਾ ਜਿਹੜਾ ਖਾਂਬਰੇ ਚਰਚ ਵਿੱਚ ਬੱਸਾਂ ਉਹਦੇ ਕੰਟਰੋਲ 'ਚ ਆ ਜੀ ਸਾਰਾ ਡੀਜ਼ਲ ਵਗੈਰਾ ਜੋ ਕਰਨਾ ਉਹਨੇ ਹੀ ਕਰਨਾ ਇਹ ਉਹਦੀਆਂ ਉਹਨਾਂ ਦੀ ਉੱਥੇ ਕੋਈ ਹੋਣੀ ਹੈ ਸੈਟਲਮੈਂਟ ਉਹਨਾਂ ਨੇ ਗੁੰਡੇ ਵੀ ਰੱਖੇ ਹੋਏ ਸੱਚੀ ਗੱਲ ਹੈ ਜੀ 100% ਸੱਚੀ ਗੱਲ ਹੈ ਉਹਨਾਂ ਨੇ ਗੁੰਡੇ ਵੀ ਰੱਖੇ ਉਹਨਾਂ ਨੂੰ ਗੁੰਡਿਆਂ ਦੀਆਂ ਧਮਕੀਆਂ ਦਿੰਦੇ ਤੁਹਾਨੂੰ ਮਰਵਾ ਵੀ ਦੇਣਾ ਅਸੀਂ ਦਾ ਜਿੱਥੋਂ ਤੇ ਜ਼ੋਰ ਲੱਗਦਾ ਤੁਹਾਡਾ ਗਲੀ ਨਹੀਂ ਦੇਣੀ ਬੰਦ ਕਰਤੀ ਤੁਹਾਡੇ ਸਾਹਮਣੇ ਰੋਕ ਹੁੰਦਾ ਤਾਂ ਰੋਕ ਲਓ ਤੁਸੀਂ ਸਰ ਪਾਸਟਰ ਨਰੂਲਾ ਕਾਫੀ ਵੱਡਾ ਨਾਮ ਹੈਗਾ ਕਿ ਉਹ ਇਹਨਾਂ ਦੀ ਗੱਲ ਸੁਣਦੇ ਹੋਗੇ ਇਹਨਾਂ ਦੀ ਗੱਲ ਮੰਨਦੇ ਹੋ ਸਰ ਐਕਚੁਅਲੀ ਪ੍ਰੋਬਲਮ ਪਤਾ ਕੀ ਹੈ ਜੀ ਜਿਹੜੀ ਮੇਨ ਗੱਲ ਹੈ ਉਹ ਪਾਸਟਰ ਨਰੂਲਾ ਤੱਕ ਨਹੀਂ ਪਹੁੰਚਦੇ ਜਿਹੜੇ ਥੱਲੇ ਵਾਲੇ ਗੁੰਡੇ ਹੈਗੇ ਨਾ ਬਹੁਤ ਗੁੰਡ ਪਾਰਟੀ ਉੱਥੇ ਤਕੜੀ ਹੈ ਅਸੀਂ ਖੁਦ ਜਾ ਕੇ ਸਾਡੇ ਨਾਲ ਸਰਪੰਚ ਸਾਹਿਬ ਵੀ ਗਏ ਸੀਗੇ ਉਹਨਾਂ ਨੇ ਖੁਦ ਸਾਨੂੰ ਅੰਦਰ ਤਾਰ ਕੇ ਅੰਦਰ ਗੁੰਡੇ ਲਾ ਲਏ ਜੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਸਾਨੂੰ ਵੀ ਕੋਈ ਸੁਣਵਾਈ ਨਹੀਂ ਉਹ ਤਾਂ ਗੱਲ ਕਰੋ ਸਰਪੰਚ ਉਹਨਾਂ ਦੀ ਸੀਗੀ ਚਲੋ ਓਕੇ ਤਾਂ ਉਸ ਟਾਈਮ ਸਾਡੀ ਸੁਣਵਾਈ ਹੋਈ ਲੇਕਿਨ ਇਸ ਟਾਈਮ ਇਸ ਮਸਲੇ ਦੇ ਵਿੱਚ ਇਹਨਾਂ ਗਰੀਬਾਂ ਨਾਲ ਤਾਂ ਬੇਹੱਦ ਧੱਕਾ ਹੋ ਰਿਹਾ ਜੀ ਧੱਕਾ ਕੌਣ ਕਰ ਰਿਹਾ ਹੁਣ ਇਹ ਇਹਨਾਂ ਦਾ ਦੇਰ ਹੀ ਲੱਗਦਾ ਮੇਰਾ ਵੱਡਾ ਬ੍ਰਦਰ ਹੈ ਜੀ ਉਹਦਾ ਬੇਟਾ ਖਾਂਬਰੇ ਚਰਚ ਵਿੱਚ ਲੱਗਾ ਉਹ ਕਹਿ ਦਿੰਦਾ ਜੀ ਸਾਡੀ ਫਲਾਨੇ ਅਫਸਰ ਨਾਲ ਗੱਲ ਹੋ ਗਈ ਆ ਸਾਡੀ ਧਮਕਾਨੇ ਅਫਸਰ ਨਾਲ ਹੋ ਗਈ ਆ ਗੱਲ ਤੇ ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ ਪਿਆ ਇਹਨਾਂ ਦੀ ਕੁਛ ਸੁਣਦਾ ਨਹੀਂ ਜੀ ਇਹਨਾਂ ਦੀ ਬੇਟੀ ਇਹਨਾਂ ਦਾ ਜਵਾਈ ਇਹ ਹੁਣ ਥਾਣੇ 'ਚੋਂ ਆਏ ਆ ਇਹਨਾਂ ਨੇ ਜਾ ਕੇ ਕੰਪਲੇਂਟ ਕੀਤੀ ਆ ਉਹ ਕਹਿੰਦੇ ਅਸੀਂ ਨਹੀਂ ਆ ਸਕਦੇ ਇਸ ਮਾਮਲੇ ਦੇ ਵਿੱਚ ਨਾ ਅਸੀਂ ਉਹਨਾਂ ਨੂੰ ਕੰਧ ਕਰਦਿਆਂ ਨੂੰ ਰੋਕ ਸਕਦੇ ਹਾਂ ਕਹਿੰਦੇ ਤੁਸੀਂ ਰੋਕੋ ਜਾਂ ਤੁਹਾਡੇ ਪਿੰਡ ਦੀ ਸਰਪੰਚ ਪੰਚਾਇਤ ਰੋਕੇ ਅਸੀਂ ਘਰ ਨਹੀਂ ਸੀਗੇ ਸਾਡੇ ਤੋਂ ਮਗਰ ਜ਼ਬਰਦਸਤੀ ਇਹਨਾਂ ਨੇ ਤਾਰ ਵੀ ਸਾਡੀ ਦੇਖ ਲਓ ਬਿਜਲੀ ਦੀ ਬਾਹਰ ਕੱਢੀ ਹੋਈ ਆ ਪਾਣੀ ਦਾ ਪੈਪ ਸਾਡਾ ਇੱਧਰ ਦੀ ਆ ਫੈਸਲਾ ਕਦਾ ਹੋਇਆ ਸੀ ਫੈਸਲਾ ਇਹ ਰਸਤੇ ਦਾ ਹੋਇਆ ਹੋਇਆ ਜੀ ਇਹਨਾਂ ਨੇ ਸੁਲਾ ਸਲਾਮਤੀ ਨਾਲ ਫੈਸਲਾ ਕੀਤਾ ਸਾਰਾ ਕੁਛ ਕੀਤਾ ਜਦੋਂ ਘਰ ਹੈ ਨੀ ਉਦੋਂ ਜ਼ਬਰਦਸਤੀ ਨਾਲ ਇਹਨਾਂ ਨੇ ਦੇਖ ਲਓ ਕੰਧ ਦੂਸਰੇ ਪਾਸੇ ਕੋਈ ਨੀ ਉਹ ਸੁਲਾ ਸਲਾਮਤੀ ਨਾਲ ਹਲੇ ਸਾਨੂੰ ਲੰਘਣ ਦਿੰਦਾ ਉਹ ਕਹਿੰਦਾ ਮੈਂ ਬਣਾ ਲੈਣਾ ਫਿਰ ਤੁਹਾਡਾ ਕਹਿੰਦਾ ਰਸਤਾ ਇਧਰੋਂ ਦੂਜੇ ਪਾਸੇ ਰਸਤਾ ਹੈ ਕੀ ਆ ਨਹੀਂ ਕੋਈ ਰਸਤਾ ਉਹ ਪਲਾਟ ਆ ਜੇ ਦੂਸਰੇ ਪਾਸੇ ਵੀ ਘਰ ਬਣ ਗਿਆ ਤੁਸੀਂ ਕਿਹੜੇ ਪਾਸੇ ਲੰਘੋਗੇ ਸਾਡਾ ਕੋਈ ਪਾਸਾ ਹੀ ਹੈ ਨਹੀਂ ਸਾਨੂੰ ਇਨਸਾਫ ਚਾਹੀਦਾ ਤੇ ਇਸ ਨੂੰ ਲੈ ਕੇ ਤੁਸੀਂ ਜਿਹੜੇ ਤੁਹਾਡੇ ਮੌਜੂਦਾ ਸਰਪੰਚ ਸਾਹਿਬ ਕੌਣ ਹੈਗੇ ਕਮਲਜੀਤ ਕੌਰ ਹੈ ਤੇ ਉਹਨਾਂ ਕੋ ਨਹੀਂ ਗਏ ਤੁਸੀਂ ਗਏ ਸੀਗੇ ਉਹਨਾਂ ਕੋਲ ਤੇ ਕੀ ਕਹਿੰਦੇ ਪਏ ਹੋ ਹੁਣ ਉਹਨਾਂ ਨੇ ਦਵਾਈ ਲੈਣ ਗਏ ਹੋਏ ਆ ਤਾਂ ਉਹ ਕਹਿੰਦੇ ਸੀ ਅਸੀਂ ਨਹੀਂ ਉਹਨਾਂ ਨੇ ਵਿਸ਼ਵਾਸ ਕੀ ਦਿਲਾਇਆ ਕਿ ਉਹ ਇਹਦਾ ਹੱਲ ਕਰਾਉਗੇ ਜਾਂ ਨਹੀਂ ਉਹਨਾਂ ਨੇ ਦੇਖੋ ਜੀ ਤੁਹਾਡੇ ਸਾਹਮਣੇ ਹੈਗਾ ਲਿਖਿਆ ਹੋਇਆ ਥਾਣੇ ਦਾ ਲਿਖਿਆ ਹੋਇਆ ਇਹ ਪੰਚਾਇਤ ਦੇ ਵਿੱਚ ਬੈਠ ਕੇ ਰਾਜੀਨਾਮਾ ਹੋਇਆ ਹੈ ਇਹ ਥਾਣੇ ਦੇ ਵਿੱਚ ਬੈਠ ਕੇ ਕਮਲਜੀਤ ਸਿੰਘ SHO ਸੀਗਾ ਜੀ ਜਿਹਨਾਂ ਦੀ ਮੌਜੂਦਗੀ ਦੇ ਵਿੱਚ ਹੋਇਆ ਸਾਰਾ ਆ ਦੋ ਪੇਪਰ ਲਿਖੇ ਪਏ ਆ ਸਾਰੇ ਇਹਨਾਂ ਦੇ ਕੋਲ ਇਹ ਰਾਜੀਨਾਮੇ ਦੇ ਪੇਪਰ ਹੈਗੇ ਇੱਕ ਮਿੰਟ ਦਿਖਾਉਂਗੇ ਸਿੱਧੇ ਕਰਕੇ ਹਾਂਜੀ ਹਾਂਜੀ ਲਓ ਜੀ ਇਹ ਰਾਜੀਨਾਮੇ ਦੇ ਪੇਪਰ ਹੈਗੇ ਸਰ ਉਸ ਤੋਂ ਬਾਅਦ 'ਚ ਇਹ ਵਿਚਾਰੀ ਵਿਧਵਾ ਜਨਾਨੀ ਹੈਗੀ ਆ ਕੀ ਲਿਖਿਆ ਸੀ ਸਰ ਰਾਜੀਨਾਮੇ 'ਚ ਕੀ ਕਿਹਾ ਸੀ ਰਾਜੀਨਾਮੇ ਦੇ ਵਿੱਚ ਲਿਖਿਆ ਹੋਇਆ ਸੀਗਾ ਜੀ 4 ਫੁੱਟ ਦੀ ਗਲੀ ਹੈਗੀ ਆ 4 ਫੁੱਟ ਦੀ ਗਲੀ ਛੱਡ ਕੇ ਇੱਧਰਲੇ ਬੰਨੇ ਤੁਸੀਂ ਜੋ ਵੀ ਕਰ ਸਕਦੇ ਹੋ ਨਾ ਕਰ ਸਕਦੇ ਹੋ ਠੀਕ ਹੈ ਸਰ ਅਸੀਂ ਜਿੱਦਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ ਉੱਪਰ ਤੱਕ ਇਹਨਾਂ ਨੇ ਜਿਹੜਾ ਲੈਂਟਰ ਵੀ ਪਾ ਲਿਆ ਪੂਰਾ ਛੱਤ ਲਿਆ ਤੇ ਇਹ ਜਿਹੜਾ ਇਹਨਾਂ ਨੇ ਪੂਰਾ ਛੱਤਿਆ ਇਹ ਜਿਹੜੀ ਜ਼ਮੀਨ ਆ ਇਹਨਾਂ ਦੇ ਨਾਮ ਬੋਲਦੀ ਆ ਪੰਚਾਇਤੀ ਆ ਇਹ ਦੇਖੋ ਜੀ ਗਲੀ ਸੀਗੀ ਇਹ ਸਾਡੇ ਘਰ ਦੀ ਉਹ ਪੰਚਾਇਤ ਦੀਆਂ ਇੱਟਾਂ ਲੱਗ ਚੁੱਕੀਆਂ ਹੋਈਆਂ ਇਹ ਪੰਚਾਇਤੀ ਗਲੀ ਹੋ ਗਈ ਹੋਈ ਹੈ ਜੀ ਬਿਲਕੁਲ ਜੇ ਪੰਚਾਇਤ ਦੀ ਇੱਟਾਂ ਕਿੱਦਾਂ ਲੱਗੀ 15-20 ਸਾਲ ਤੋਂ ਗਲੀ ਇੱਧਰ ਨੂੰ ਜਾਂਦੀ ਪਈ ਹੈ ਨਾ ਅੱਛਾ ਜੀ ਤੇ ਇਹਦਾ ਜਿਹੜਾ ਆ ਦੇਖੋ ਬਿਜਲੀ ਦੀ ਤਾਰ ਆ ਰਹੀ ਹੈ ਇਹ ਗਲੀ ਦੇ ਵਿੱਚ ਦੀ ਸੀ ਉਹ ਵੀ ਇਹਨਾਂ ਨੇ ਬਾਹਰ ਕੱਢ ਦਿੱਤੀ ਹੈ ਨਹੀਂ ਇਹ ਜਿਹੜੀ ਇਹਨਾਂ ਨੇ ਇਹ ਛੇੜਖਾਨੀ ਕੀਤੀ ਹੈ ਇਹਨਾਂ ਨੇ ਛੇੜਖਾਨੀ ਕੀਤੀ ਹੈ ਕਿਉਂਕਿ ਜਿਹੜਾ ਪ੍ਰਸ਼ਾਸਨ ਦੀ ਕਿਸੇ ਵੀ ਚੀਜ਼ ਦੇ ਨਾਲ
ना तो प्रॉपर्टी के नाल ना तो असं बिजली के नाल ना खंभियां दे नाल किसी ना छेड़खानी नहीं कर सकते। इन्होंने कहदी शायद दे विच छेड़खानी कीती ए सर जदों भी इहनूं बेचारी विधवा जनानी नूं खंभरे वाले चर्च दे खंभरे वाले चर्च दी उहनां दे किसे वड्डे अफसरां दे नाल लिंक हैगे आ इहनूं बेचारी नूं उत्थों फोन करा दे हुण भी थाणे फोन कराया जी इहनां ने नहीं जिहड़े चर्च आ मंदिर आ गुरुद्वारे आ इह तां सारे लई सांझे हुंदे आ साडे उत्थे एसपी आ डीएसपी आ साडे साडे पास्ट जी हैगे उत्थे नरूला उहनूं पापा जी कहिंदे सारे लोक ਇਹ ਕਹਿੰਦੇ ਜੀ ਸਾਡੇ ਉਹਨਾਂ ਦੀ ਐਸ ਐਸ ਪੀ ਤੱਕ ਕਮਿਸ਼ਨਰ ਤੱਕ ਗੱਲ ਹੈਗੀ ਇਹ ਉੱਪਰੋਂ ਫੋਨ ਕਰਾ ਦਿੰਦੇ ਆ ਉਹ ਆਪਣੇ ਪਾਸੇ ਨੂੰ ਕਹਿ ਕੇ ਤਾਂ ਉਹ ਥਾਣੇ ਫੋਨ ਕਰ ਦਿੰਦੇ ਇਹਨਾਂ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ ਜਦੋਂ ਵੀ ਧਮਕੀ ਦਿੰਦੇ ਆ ਨਾ ਇਹ ਖਾਂਬਰੇ ਚਰਚ ਦੀ ਦਿੰਦੇ ਠੀਕ ਹੈ ਕਦੀ ਤੁਹਾਨੂੰ ਵੀ ਆਈ ਆ ਕੋਈ ਧਮਕੀ ਮੈਨੂੰ ਚੰਡੀਗੜ੍ਹ ਤੋਂ ਕਾਲ ਕਰਾਈ ਜੀ ਇਹਨਾਂ ਨੇ ਅੱਛਾ ਜੀ ਮੇਰਾ ਨਾਮ ਲੈ ਕੇ ਮੈਨੂੰ ਚੰਡੀਗੜ੍ਹ ਤੋਂ ਕਾਲ ਕਰਾਈ ਇਹਨਾਂ ਨੇ ਠੀਕ ਹੈ ਜੀ ਉੱਥੋਂ ਵੀ ਮੈਨੂੰ ਧਮਕੀ ਸੀ ਮੈਂ ਫਿਰ ਸਰਪੰਚ ਸਾਹਿਬ ਨਾਲ ਗੱਲ ਕਰਾਈ ਸੀ ਉੱਥੇ ਚੰਡੀਗੜ੍ਹ ਤੋਂ ਜਿਨ੍ਹਾਂ ਨੇ ਫੋਨ ਕੀਤਾ ਸੀ ਮੈਨੂੰ ਇਸ ਵਿਸ਼ੇ ਦੇ ਵਿੱਚ ਤੁਸੀਂ ਪੁਲਿਸ ਜਿਹੜਾ ਤੁਹਾਡਾ ਕਿਹੜੀ ਚੌਂਕੀ ਲੱਗਦੀ ਆ ਥਾਣਾ ਸਤਰ ਜਮਸ਼ੇਰ ਲੱਗਦਾ ਜਮਸ਼ੇਰ ਕਿਹੜੇ ਐਸ ਐਚ ਓ ਸਾਹਿਬ ਕੋਣ ਆ ਇੱਥੇ ਫਿਲਹਾਲ ਤਾਂ ਹੁਣ ਬਦਲ ਕੇ ਨਵੇਂ ਆਇਆ ਜੀ ਅਜੈਬ ਸਿੰਘ ਹਾਂਜੀ ਦੋ ਚਾਰ ਦਿਨ ਹੀ ਹੋਇਆ ਉਦੋਂ ਆਇਆ ਨੂੰ ਤਾਂ ਠੀਕ ਹੈ ਤੁਸੀਂ ਉਹਨਾਂ ਨੂੰ ਸ਼ਿਕਾਇਤ ਕੀਤੀ ਕਿ ਸਾਨੂੰ ਧਮਕੀਆਂ ਆਉਂਦੀਆਂ ਨਹੀਂ ਜੀ ਉਸ ਤੋਂ ਪਹਿਲੇ ਜਿਹੜੇ ਸੀਗੇ ਨਾ ਇਹ ਚੱਲ ਗਏ ਸੀ ਆਪਣੀ ਬੇਟੀ ਕੋਲ ਲੁਧਿਆਣੇ ਠੀਕ ਹੈ ਜੀ ਇਹਨਾਂ ਦੀ ਬੇਟੀ ਪਹਿਲਾਂ ਆਲਰੇਡੀ ਉੱਥੇ ਕੰਮ ਕਰਦੇ ਹੈਗੇ ਆ ਸਰ ਅੱਜ ਜਿੱਦਾਂ ਕੰਧ ਕਾਲੀ ਮੇਰੇ ਸਾਡੇ ਕਹਿਣ ਦਾ ਮਤਲਬ ਇਹ ਅੱਜ ਕੰਧ ਕਾਲੀ ਅੱਜ ਤੁਸੀਂ ਐਸ ਐਚ ਓ ਸਾਹਿਬ ਕੋ ਥਾਣੇ 'ਚ ਗਏ ਨਹੀਂ ਕਿ ਇਹ ਕੰਧ ਕਾਲੀ ਤੇ ਗਏ ਸੀਗੇ ਜੀ ਇਹ ਜਾ ਕੇ ਪੇਸ਼ ਹੋਏ ਉੱਥੇ ਥਾਣੇ ਉਹ ਪੁਲਿਸ ਵਾਲੇ ਕਹਿੰਦੇ ਵੀ ਸਾਡਾ ਨਹੀਂ ਇਹ ਕੰਮ ਬਣਦਾ ਜਾ ਕੇ ਉੱਥੇ ਉਹਨੂੰ ਜਿਹੜੀ ਕੰਧ ਦੀਵਾਰ ਕਰ ਰਹੇ ਆ ਨਾ ਕਲੀ ਵਿੱਚ ਉਹ ਕਹਿੰਦੇ ਅਸੀਂ ਨਹੀਂ ਬੰਦ ਕਰਵਾਉਣਾ ਜੀ ਅੱਛਾ ਉਹਨ ਪੁਲਿਸ ਵਾਲੇ ਨਹੀਂ ਕਰਵਾਉਗੇ ਹਾਂ ਕਹਿੰਦੇ ਤੁਸੀਂ ਆਪਣੇ ਸਰਪੰਚ ਸਾਹਿਬ ਕੋ ਜਾਓ ਸਰਪੰਚ ਸਾਹਿਬ ਕੋ ਜਾਓ ਤੇ ਉਹਨਾਂ ਨੂੰ ਕਿਹਾ ਨਹੀਂ ਕਿ ਸਰ ਉਸ ਨੂੰ ਲੈ ਕੇ ਲੜਾਈ ਝਗੜਾ ਵੀ ਹੋ ਰਿਹਾ ਤੁਹਾਨੂੰ ਧਮਕੀਆਂ ਵੀ ਆ ਰਹੀਆਂ ਉਹਦੇ ਬਾਰੇ ਕੀ ਕਿਹਾ ਉਹਨਾਂ ਨੇ ਇਹ ਲੇਡੀਜ਼ ਗਏ ਸੀ ਸਾਰਾ ਕੁਝ ਕਿਹਾ ਹੈ ਉਹ ਕਹਿ ਰਹੇ ਆ ਕਿ ਨਹੀਂ ਤੁਸੀਂ ਨਾ ਮਤਲਬ ਕਿ ਆਪਣੇ ਸਰਪੰਚ ਨੂੰ ਕਹੋ ਅਸੀਂ ਕੁਝ ਨਹੀਂ ਕਰ ਸਕਦੇ ਵਿੱਚ ਜਾ ਕੇ ਸਰਪੰਚ ਵੀ ਕਹਿ ਰਹੇ ਸੀ ਕਹਿੰਦੇ ਵੀ ਮਤਲਬ ਤੁਸੀਂ ਥਾਣੇ ਜਾ ਕੇ ਪਹਿਲਾਂ ਦਰਖਾਸਤ ਲਿਖਾਓ ਸਰਪੰਚ ਸਾਹਿਬ ਨੇ ਸਪੈਸ਼ਲ ਫੋਨ ਕੀਤਾ ਤੇ ਥਾਣੇ ਗਏ ਸੀ ਕੌਣ ਮਿਲਿਆ ਸੀ ਤੁਹਾਨੂੰ ਸਰ ਮੁੰਚੀ ਸੀਗੇ ਤੇ ਕੀ ਉਹਨਾਂ ਨੇ ਦਰਖਾਸਤ ਲਿਖਣ ਤੋਂ ਮਨਾ ਕਰਤਾ ਹਾਂਜੀ ਉਹ ਕਹਿੰਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਸਾਤੋਂ ਉਹਨਾਂ ਨੇ ਪੇਪਰ ਮੰਗਵਾਏ ਮੈਂ ਪੇਪਰ ਸਪੈਸ਼ਲ ਦੁਬਾਰਾ ਆ ਕੇ ਲਗਾਈ ਆ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਜਿਹਦਾ ਮਾਤਾ ਜੀ ਨੇ ਦੱਸਿਆ ਭਾਈ ਨੇ ਦੱਸਿਆ ਕਿ ਧਮਕੀਆਂ ਆਉਂਦੀਆਂ ਪਈਆਂ ਕਿ ਉਸ ਵਿਸ਼ੇ ਦੇ ਵਿੱਚ ਵੀ ਥਾਣੇ ਦੇ ਵਿੱਚ ਕੰਪਲੇਂਟ ਦੇਣ ਗਏ ਸੀ ਗੱਲ ਕੀਤੀ ਤੁਸੀਂ ਹਾਂਜੀ ਨਹੀਂ ਉਸ ਵਿਸ਼ੇ ਤੇ ਨਹੀਂ ਗਏ ਸਰ ਅਸੀਂ ਸਾਨੂੰ ਮੈਂ ਆਈ ਆ ਇੱਕ ਕੰਧ ਬਾ ਕਰ ਰਹੀ ਸੀ ਕਿ ਮੈਂ ਆਪਣੇ ਬੇਟੇ ਦਾ ਕਰਕੇ ਆਈ ਸੀ ਮੇਰਾ ਬੇਟਾ ਨਾਨੀ ਕੋਈ ਰਹਿੰਦਾ ਮੇਰੇ ਹਿਸਾਬ ਨਾਲ ਤਾਂ ਸਰ ਜਿਹੜਾ ਕਾਨੂੰਨ ਆ ਨਾ ਕਰਦੇ ਪਏ ਸੀਗੇ ਤਾਂ ਮੈਂ ਇਹਨਾਂ ਨੂੰ ਪੁੱਛਿਆ ਬਿਲਕੁਲ ਖਤਮ ਹੋ ਗਿਆ ਅੰਨਾ ਕਾਨੂੰਨ ਹੋ ਗਿਆ ਕਿਸੇ ਗਰੀਬ ਦੀ ਸੁਣਵਾਈ ਨਹੀਂ ਹੈਗੀ ਜਿਹਦਾ ਧੱਕਾ ਚੱਲਦਾ ਆ ਮਾੜਾ ਮੋਟਾ ਜਿਹਦੀ ਕਿਸੇ ਨਾਲ ਅਫਸਰ ਨਾਲ ਗੱਲਬਾਤ ਹੈਗੀ ਆ ਉਹ ਧੱਕਾ ਕਰੀ ਜਾਂਦਾ ਮੈਂ ਇਹਨਾਂ ਨੂੰ ਕਿਹਾ ਇਦਾਂ ਦੇ ਗਰੀਬ ਦੱਸੋ ਇੱਧਰ ਦੀ ਰਸਤਾ ਹੈ ਨਹੀਂਗਾ ਇਹ ਗਲੀ ਬੰਦ ਹੋ ਗਈ ਇਹਨਾਂ ਨੇ ਕਿੱਥੋਂ ਕੋਠਿਆਂ ਦੇ ਲੋਕਾਂ ਤੋਂ ਟੱਪ ਕੇ ਜਾਣਾ ਜੀ ਘੱਟੋ ਘੱਟ ਤੇ ਹੁਣ ਕੀ ਮੰਗ ਕਰਦੇ ਹੋ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਆ ਜੀ ਪ੍ਰਸ਼ਾਸਨ ਕੋਲ ਇਹ ਚਾਹੁੰਦੇ ਆ ਪੰਜਾਬ ਸਰਕਾਰ ਕੋਲ ਇਹ ਚਾਹੁੰਦੇ ਕਿ ਇਸ ਗਰੀਬ ਦੀ ਸੁਣੀ ਜਾਵੇ ਵਿਚਾਰੀ ਦੀ ਵਿਧਵਾ ਜਨਾਨੀ ਆ ਇਹਦਾ ਜਿਹੜਾ ਬਣਦਾ ਰਸਤਾ ਇਹਨੂੰ ਦਵਾਇਆ ਜਾਵੇ ਤੇ ਅੱਜ ਇਹ ਰਸਤਾ ਬਣ ਗਿਆ ਸਰਪੰਚ ਸਾਹਿਬ ਕੀ ਕਹਿੰਦੇ ਆ ਲੱਗਦਾ ਕਿ ਸਰਪੰਚ ਸਾਹਿਬ ਇਨਸਾਫ ਕਰਾਉਗੇ ਰਸਤਾ ਦਵਾਉਗੇ ਸਰਪੰਚ ਸਾਹਿਬ ਤਾਂ ਦੇਖੋ ਜੀ ਜੋ ਮਿਨੀਮਮ ਜਿਹੜੀ ਸੱਚੀ ਗੱਲ ਹੁੰਦੀ ਆ ਉਹ ਕਰਦੇ ਆ ਜੀ ਬਿਲਕੁਲ ਭਲਾ ਕਿਸੇ ਨੂੰ ਦੁੱਖ ਲੱਗੇ ਕਿਸੇ ਨੂੰ ਨਾਰਾਜ਼ਗੀ ਹੋਵੇ ਕਿਸੇ ਨੂੰ ਚੰਗਾ ਲੱਗੇ ਭੈੜਾ ਲੱਗੇ ਪਰ ਉਹਨਾਂ ਨੇ ਸੱਚਾਈ ਦੀ ਗੱਲ ਜ਼ਰੂਰ ਕਰਨੀ ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਆਮ ਕੇ ਇਸ ਘਰ ਵਾਲਿਆਂ ਨੂੰ ਵੀ ਇਹਨਾਂ ਦਾ ਰਸਤਾ ਇੱਧਰ ਦੀ ਆ ਆਹ ਦੇਖੋ ਲਿਖਿਆ ਹਾਰਾ ਜੀ ਨਾਮ ਦੇ ਵਿੱਚ 4 ਫੁੱਟ ਦੀ ਗਲੀ ਛਡਵਾਈ ਹੋਈ ਆ ਜੀ ਅਰੇ ਉਸ ਨੂੰ ਵੀ ਨਹੀਂ ਮੰਨਦੇ ਸਰ ਇੱਕ ਵੱਡੀ ਗੱਲ ਦੇਖਣ ਦੇ ਵਿੱਚ ਆ ਰਹੀ ਹੈ ਜਦ ਇਹਨਾਂ ਨੇ ਉੱਪਰ ਲੈਂਟਰ ਪਾਇਆ ਉਸ ਟਾਈਮ ਤੁਸੀਂ ਵਿਰੋਧ ਨਹੀਂ ਕੀਤਾ ਤੁਹਾਡੇ ਕੋਲ ਲੱਗਦੇ ਆ ਚਾਚਾ ਜੀ ਲੱਗਦੇ ਸਾਡੇ ਮੰਮੀ ਮੇਰੀ ਤੇ ਦੇਰੀ ਆ ਅੱਛਾ ਜੀ ਤੇ ਦੇਖੋ ਇਹਨਾਂ ਨੇ ਸਾਨੂੰ ਬਹੁਤ ਧੱਕਾ ਕਰਨ ਡੇ ਹੱਲੇ ਵੀ ਕਰਨ ਡੇ ਆ ਸਵੇਰੇ ਮੈਂ ਇਹਨਾਂ ਨੂੰ ਆਉਂਦੀ ਨੇ ਕਿਹਾ ਮੈਂ ਕਿਹਾ ਤੁਸੀਂ ਕੰਧ ਬੰਦ ਕਰ ਦਿਓ ਘਰੇ ਨਹੀਂ ਹੈਗੇ ਜਦੋਂ ਆਉਣਗੇ ਤੁਸੀਂ ਉਦੋਂ ਕੰਧ ਕਰਿਓ ਠੀਕ ਹੈ ਤੁਹਾਡਾ ਬੇਟੇ ਮੇਰੇ ਹੈ ਨਹੀਂ ਕਹਿੰਦੇ ਸਾਡਾ ਕੋਈ ਫੈਸਲਾ ਨਹੀਂ ਹੋਇਆ ਵੀ ਮਤਲਬ ਇਹ ਜਗ੍ਹਾ ਮੇਰੀ ਆ ਤਾਂ ਮੈਂ ਕੰਧ ਕਰਨੀ ਆ ਮੈਂ ਕਿਹਾ ਕੋਈ ਕੰਧ ਨਹੀਂ ਹੋਣੀ ਇੱਥੇ ਗਲੀ ਸੀ ਮਤਲਬ ਮੈਂ ਬੱਚੀ ਨਹੀਂ ਸੀਗੀ ਉਦੋਂ ਵੀ ਮੈਨੂੰ ਪਤਾ ਕਿ ਇੱਥੋਂ ਦੀ ਗਲੀ ਸੀਗੀ ਕੀ ਲੱਗਦਾ ਕਿ ਕਿਉਂ ਇੱਦਾਂ ਕਰਦੇ ਪਏ ਕਿਹਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਸਾਰੇ ਖਾਂਬਰੇ ਦਾ ਪਾਸਟਰ ਖਾਂਬਰੇ ਵਾਲੇ ਨਾ ਉਹਦੀ ਸਾਨੂੰ ਬਸ ਧਮਕੀ ਦੇਈ ਜਾਂਦੇ ਆ ਪਰ ਇਹ ਗੱਲ ਨਾ ਹਾਂਜੀ ਕੀ ਕਹਿੰਦੇ ਆ ਕਹਿ ਦਿੰਦੇ ਸਾਡੇ ਉੱਪਰ ਤੱਕ ਅਫਸਰਾਂ ਨਾਲ ਗੱਲ ਹੋ ਚੁੱਕੀ ਹੈ ਜੀ ਤੁਸੀਂ ਜੋ ਕਰਨਾ ਕਰ ਲਓ ਸਾਨੂੰ ਕੋਈ ਇਹਦੇ ਨਾਲ ਦਿੱਕਤ ਨਹੀਂ ਹੈਗੀ ਸਾਡੇ ਉੱਪਰ ਤੱਕ ਕਹਿੰਦੇ ਜੀ ਡੀਸੀ ਤੱਕ ਗੱਲ ਹੋ ਗਈ ਹੋਈ ਸਾਡੀ ਅਸੀਂ ਗਲੀ ਬੰਦ ਕਰਨੀ ਤੁਹਾਡੀ ਤੁਸੀਂ ਤੁਹਾਡੇ ਕੋਲ ਜੋ ਜ਼ੋਰ ਲੱਗਦਾ ਲਾਓ ਤੁਸੀਂ ਕਹਿੰਦੇ ਇਹਨਾਂ ਦਾ ਜਿਹੜਾ ਬੇਟਾ ਆ ਵੱਡਾ ਉਹ ਖਾਂਬਰੇ ਚਰਚ ਦੇ ਵਿੱਚ ਬੱਸਾਂ ਦਾ ਇੰਚਾਰਜ ਆ ਅੱਛਾ ਉਹਦੀ ਸ਼ਹਿ ਨਾਲ ਸਾਰਾ ਕੁਝ ਹੋ ਰਿਹਾ ਹੈ ਕੀ ਉਹਨਾਂ ਕੋਲ ਤੁਸੀਂ ਨਹੀਂ ਜਾ ਸਕਦੇ ਜਿਹੜੇ ਇਹ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਇਹ ਤਾਂ ਸਾਰੇ ਸਾਂਝੇ ਹੁੰਦੇ ਆ
ਕਿਹੜੇ ਚਰਚ ਜਾਂਦੇ ਹੋ ਅਸੀਂ CNI ਆ ਸਾਡੇ ਪਿੰਡ ਵਿੱਚ ਹੀ ਹੈਗਾ CNI ਦਾ ਚਰਚ ਇੱਥੇ ਵਾਲੀ ਅਸੀਂ ਉੱਥੇ ਸਾਰੇ ਪੈਂਦੇ ਤੇ ਉੱਥੇ ਜਾ ਕੇ ਤੁਸੀਂ ਨਹੀਂ ਸ਼ਿਕਾਇਤ ਕੀਤੀ ਕਿ ਵੀ ਅਸੀਂ ਵੀ ਚਰਚ ਜਾਂਦੇ ਇਹ ਵੀ ਲੇਕਿਨ ਫਿਰ ਵੀ ਸਾਡੇ ਨਾਲ ਇਦਾਂ ਕੀਤਾ ਜਾ ਰਿਹਾ ਦੇਖੋ ਸਰ ਜਿਹੜਾ ਬੰਦਾ ਹੁਣ ਬੇਈਮਾਨੀ ਤੇ ਉੱਤਰ ਆਇਆ ਤੇ ਉਹਦਾ ਕੀ ਕਰ ਸਕਦੇ ਆਪਾਂ ਜਿੱਥੇ ਮਰਜ਼ੀ ਉਹ ਕਹਿੰਦੇ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਸਪਸ਼ਟ ਕਹਿ ਦਿੱਤਾ ਜਿੱਥੇ ਮਰਜ਼ੀ ਭੱਜ ਲਓ ਅਸੀਂ ਨਹੀਂ ਗਲੀ ਦੇ ਕਾਨੂੰਨ ਦਾ ਕੋਈ ਡਰ ਨਹੀਂ ਆ ਕੋਈ ਡਰ ਮੰਨਦੇ ਹੀ ਨਹੀਂ ਜੀ ਕਾਨੂੰਨ ਦਾ ਉਹ ਕਹਿੰਦੇ ਸਾਡੇ ਅਫਸਰਾਂ ਨਾਲ ਗੱਲ ਹੋਈ ਸੀ ਇੱਥੇ ਜਿਹੜੇ ਸਰਪੰਚ ਸਾਹਿਬ ਆ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿੱਥੇ ਆ ਉਹਨਾਂ ਦਾ ਘਰ ਉਹਨਾਂ ਦਾ ਘਰ ਜੀ ਉਹ ਕੋਰਨਲ ਤੇ ਹੈਗਾ ਜਿਮੀਦਾਰ ਫੈਮਿਲੀ 'ਚ ਹੈਗੇ ਉਹ ਦਵਾਈ ਲੈ ਕੇ ਆ ਚੁੱਕੇ ਉਹ ਕਹਿੰਦੇ 5 ਮਿੰਟ ਦੇ ਮੇਰੇ ਕੋਲ ਆ ਜਾਓ ਮੈਂ ਤੁਹਾਡੀ ਬੈਠ ਕੇ ਬੈਠਾ ਹਾਂਜੀ ਸਰਪੰਚ ਸਾਹਿਬ ਕੀ ਨਾਮ ਆਪਣਾ ਕਮਲਜੀਤ ਕੌਰ ਜੀ ਤੇ ਅੱਜ ਜਿਹੜਾ ਇਹ ਮਾਮਲਾ ਕੰਧ ਨੂੰ ਲੈ ਕੇ ਦੀਵਾਰ ਨੂੰ ਲੈ ਕੇ ਕੀ ਆਏ ਇਹ ਮਾਮਲਾ 1.5 ਸਾਲ ਤੋਂ ਜੀ ਚੱਲਦਾ ਪਹਿਲਾਂ ਇਹ ਗਲੀ 'ਚ ਸਰਕਾਰੀ ਇੱਟ ਲੱਗੀ ਹੋਈ ਸੀ ਇਹਨਾਂ ਦਾ ਕੋਈ ਮੈਂ 30-35 ਸਾਲ ਤੋਂ ਮੈਂ ਦੇਖਦੀ ਇਹਨਾਂ ਦਾ ਰਸਤਾ ਇਹੋ ਹੀ ਸੀ ਬਿਜਲੀ ਦੀ ਤਾਰ ਸੀਵਰੇਜ ਦਾ ਪਾਈਪ ਪੀਣ ਵਾਲੇ ਪਾਣੀ ਦਾ ਪਾਈਪ ਸਾਰਾ ਇੱਧਰ ਸੀ ਫਿਰ ਚਲੋ ਪੰਚਾਇਤਾਂ 'ਚ ਕੋਈ ਫੈਸਲਾ ਨਹੀਂ ਹੋਇਆ ਅਤੇ ਮੰਨੇ ਨਹੀਂ ਤਾਂ ਹੁਣ ਇਹ ਥਾਣੇ 'ਚ ਅਸੀਂ ਇਕੱਠੇ ਹੋਏ ਕਮਲਜੀਤ SHO ਸਾਹਿਬ ਨੇ ਆ ਕੇ ਇਹਨਾਂ ਨੂੰ ਆਹ 4 ਫੁੱਟ ਦੀ ਗਲੀ ਦਿੱਤੀ ਸੀ ਆਹ ਜਿਹੜੀ 4 ਫੁੱਟ ਦੀ ਗਲੀ ਦਿੱਤੀ ਜਿਹਦੀ ਇਹ ਅੱਜ ਕੰਧ ਹੋਈ ਆ ਠੀਕ ਹੈ ਜੀ ਅੱਜ ਕੰਧ ਇਹ ਤਾਂ ਹੋਈ ਆ ਕਿਉਂਕਿ ਇਹ ਜਦੋਂ ਇਹਨਾਂ ਨੂੰ ਕੋਈ ਧਮਕੀਆਂ ਮਿਲਦੀਆਂ ਤੇ ਇਹ ਘਰ ਛੱਡ ਕੇ ਲੁਧਿਆਣੇ ਰਹਿੰਦੇ ਆ ਕਿਉਂਕਿ ਇਹਨਾਂ ਨੂੰ ਰਸਤਾ ਨਹੀਂ ਹੈਗਾ ਹੁਣ ਜੇ ਉਧਰ ਉਹ ਖਾਲੀ ਪਲਾਟ ਪਿਆ ਉਹ ਵੀ ਕੰਧ ਕਰ ਲਵੇ ਇਹਨਾਂ ਕੋਲ ਕੋਈ ਰਸਤਾ ਅੱਛਾ ਉਹ ਖਾਲੀ ਪਲਾਟ ਹੈਗਾ ਉਹ ਖਾਲੀ ਪਲਾਟ ਕਿਸੇ ਦਾ ਜੀ ਇਹਨਾਂ ਦੇ ਦਿਓਰ ਦਾ ਹੀ ਆ ਭਰਾ ਦਾ ਹੀ ਠੀਕ ਹੈ ਜੇ ਉਹ ਰਸਤਾ ਨਹੀਂ ਦੇਣਗੇ ਤੇ ਕਿੱਥੋਂ ਦੀ ਠੀਕ ਹੈ ਸਰਪੰਚ ਸਾਹਿਬ ਸਾਡਾ ਪਹਿਲਾ ਸਵਾਲ ਆ ਜਿੱਦਾਂ ਕਿ ਤੁਸੀਂ ਕਹਿੰਦੇ ਬਿਜਲੀ ਦੀ ਤਾਰ ਵਿੱਚੋਂ ਜਾ ਰਹੀ ਸੀ ਇਹਨਾਂ ਨੇ ਬਿਜਲੀ ਦੀ ਤਾਰ ਨਾਲ ਛੇੜਖਾਨੀ ਕੀਤੀ ਹੈ ਕਿ ਉਹਦੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਊਗੀ ਨਹੀਂ ਉਹ ਹੁਣ ਉਹ ਤਾਂ ਇਹ ਕਿਤੇ ਕੰਪਲੇਂਟ ਕਰਨ ਤੇ ਤਾਂ ਹੀ ਕਾਰਵਾਈ ਹੋਊਗੀ ਪੀਣ ਵਾਲਾ ਪਾਣੀ ਜਿਹੜਾ ਉਹ ਮੈਂ ਇੱਧਰ ਦੀ ਦਿੱਤਾ ਇਹਨਾਂ ਨੂੰ ਦਿੱਤਾ ਕਨੈਕਸ਼ਨ ਜਿਹੜਾ ਸੀਵਰੇਜ ਦਾ ਉਹ ਵੀ ਮੈਂ ਹੀ ਦਿੱਤਾ ਕੀ ਤੁਸੀਂ ਮੋਦਵਾਰ ਇੱਥੇ ਦੇ ਸਰਪੰਚ ਮੌਜੂਦਾ ਸਰਪੰਚ ਹੋ ਕਿ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਾਉਂਗੇ ਕਿ ਕਿਸ ਤਰੀਕੇ ਨਾਲ ਪ੍ਰਸ਼ਾਸਨੀ ਦੀ ਜਿਹੜੀ ਚੀਜ਼ਾਂ ਹੈਗੀਆਂ ਉਹਨਾਂ ਨਾਲ ਕਿਸ ਤਰੀਕੇ ਨਾਲ ਇਹ ਛੇੜਖਾਨੀ ਕਰਦੇ ਪਏ ਆ ਹਾਂਜੀ ਇਹ ਫਿਰ ਹੈਗਾ ਇਹਨਾਂ ਇਹ ਕਿਤੇ ਕੰਮ ਕਰਦੇ ਹੈਗੇ ਆ ਤੋ ਉੱਥੋਂ ਦੀਆਂ ਮੈਨੂੰ ਵੀ ਚੰਡੀਗੜ੍ਹ ਤੋਂ ਕਿਸੇ ਬੰਦੇ ਦੇ ਮੈਂ ਫੋਨ ਰਿਕਾਰਡਿੰਗ ਨਹੀਂ ਕਰ ਸਕੀ ਮੈਨੂੰ ਵੀ ਚੰਡੀਗੜ੍ਹੋਂ ਫੋਨ ਆਉਂਦੇ ਸੀ ਵੀ ਮੈਂ ਭਗਵੰਤ ਮਾਨ ਦੇ ਨਾਲ ਆ ਮੈਂ ਕਿਸੇ ਹੋਰ ਬੰਦੇ ਕੋਈ ਕਿਸੇ ਮਿਨਿਸਟਰ ਦਾ ਮੈਂ PA ਆ ਕਿਸੇ ਦਾ ਆ ਤੇ ਤੁਸੀਂ ਉਹ ਗਲੀ ਜਿਹੜੀ ਆ ਉਹ ਕੰਧ ਰਸਤਾ ਬੰਦ ਕਰੋ ਠੀਕ ਆ ਇੱਕ ਸਵਾਲ ਸਾਡਾ ਹੋਰ ਹੋਊਗਾ ਇਹ ਜਿਹੜੀ ਗਲੀ ਆ ਇਹ 'ਚ ਪੰਚਾਇਤੀ ਇੱਟ ਲੱਗੀ ਸੀ ਇਹ ਜਿਹੜੀ ਗਲੀ ਪੰਚਾਇਤ ਦੀ ਪੰਚਾਇਤੀ ਹੋਈ ਇਹ ਪੰਚਾਇਤੀ ਇੱਟ ਲੱਗੀ ਜੀ ਉਹ ਪੰਚਾਇਤ ਦੀ ਗਲੀ ਸੀ ਪਰ ਉਹ ਇੱਟਾਂ ਵੀ ਪੁੱਟ ਦਿੱਤੀਆਂ ਗਈਆਂ ਅੱਛਾ ਇਹਨਾਂ ਨੇ ਉਹ ਪੰਚਾਇਤੀ ਇੱਟਾਂ ਵੀ ਪੁੱਟ ਦਿੱਤੀਆਂ ਤਾਂ ਇਹ ਵੀ ਤਾਂ ਇੱਕ ਸਰਾਸਰ ਗੁਨਾਹ ਹੀ ਆ ਹਾਂਜੀ ਗੁਨਾਹ ਹੈ ਜੀ ਤੇ ਇਸ ਨੂੰ ਲੈ ਕੇ ਕੋਈ ਕਾਰਵਾਈ ਅੱਗੇ ਕੋਈ ਕੰਪਲੇਂਟ ਵਗੈਰਾ ਨਹੀਂ ਦਿੱਤੀ ਤੁਸੀਂ ਹਾਂਜੀ ਅਸੀਂ ਉਦੋਂ ਦਿੱਤੀਆਂ ਸੀ ਕੰਪਲੇਂਟਾਂ ਫਿਰ ਉੱਥੇ ਥਾਣੇ ਵਿੱਚ ਹੀ ਫੈਸਲਾ ਕਮਲਜੀਤ SHO ਨੇ ਕੀਤਾ ਸੀ ਵੀ ਚਲੋ ਤੁਸੀਂ ਆਪਣਾ ਬਣਾਵੋ ਤੇ ਇਹਨਾਂ ਨੂੰ ਇੱਕ ਗੇਟ ਦਾ ਨੰਗਾ 4 ਫੁੱਟ ਦਾ ਬਿਲਕੁਲ ਸਰਪੰਚ ਸਾਹਿਬ ਨੂੰ ਮੌਕੇ ਤੇ ਜਿੱਦਾਂ ਅਜੇ ਗੱਲਬਾਤ ਹੋਈ ਆ ਇਹਨੇ ਲੋਕ ਇਕੱਠੇ ਹੋਇਆ ਲੜਾਈ ਝਗੜਾ ਵੀ ਹੋ ਸਕਦਾ ਬਹੁਤ ਗੱਲ ਹੋ ਸਕਦੀ ਲੇਕਿਨ ਤੁਸੀਂ ਥਾਣੇ ਦੇ ਵਿੱਚ ਪਹੁੰਚੇ ਇਹ ਕਹਿੰਦੇ ਵੀ ਸਾਡੀ ਉੱਥੇ ਸੁਣਵਾਈ ਨਹੀਂ ਹੋਈ ਹਾਂਜੀ ਉਹ ਥਾਣੇ ਦਾ ਇਦਾਂ ਹੈਗਾ ਸਟਾਫ ਸਾਰਾ ਚੇਂਜ ਹੋਇਆ ਨਵਾਂ ਸਾਰਾ ਸਟਾਫ ਹੈਗਾ ਤੇ ਉਹ ਕਹਿੰਦੇ ਸੀ ਸਾਡੇ ਕੋਲ ਕਾਗਜ਼ ਲੈ ਕੇ ਆਓ ਤੇ ਉਹਨਾਂ ਨੇ ਕੋਈ ਉੱਥੇ ਹੋਈ ਨਹੀਂ ਉਹ ਆ ਕੇ ਰੋਕ ਸਕਦੇ ਸੀ ਠੀਕ ਆ ਜਿੱਦਾਂ ਸਰਪੰਚ ਸਾਹਿਬ ਤੁਹਾਡੇ ਕੋਲ ਨੰਬਰ ਹੋਊਗਾ ਥਾਣੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਥਾਣੇ ਫੋਨ ਕੀਤਾ ਜਾਵੇ ਤੇ ਇਹ ਜਿਹੜੀ ਇਹ ਲੜਾਈ ਆ ਇਹ ਰਕਾਈ ਜਾਵੇ ਮੈਂ ਜੀ ਉੱਥੇ ਜਦੋਂ ਇਹ ਕੰਪਲੇਂਟ ਦੇਣ ਪਹੁੰਚੇ ਇਹਨਾਂ ਨੇ ਮੇਰੀ ਗੱਲ ਉੱਥੇ ਕਰਵਾਈ ਆ ਮੈਂ ਉਹਨਾਂ ਨੂੰ ਦੱਸਿਆ ਵੀ ਅੱਗੇ ਫੈਸਲਾ 4 ਫੁੱਟ ਗਲੀ ਦਾ ਹੋਇਆ ਆ ਤੇ ਤੁਸੀਂ ਰਕਵਾਓ ਉਹ ਕਹਿੰਦੇ ਸਾਡੇ ਕੋਲ ਪੇਪਰ ਲੈ ਕੇ ਆਓ ਜਦ ਤੱਕ ਇਹ ਪੇਪਰ ਲੈ ਕੇ ਇਹਨਾਂ ਦੀ ਬੇਟੀ ਉੱਥੇ ਪਹੁੰਚੀ ਆ ਜਦ ਤੱਕ ਕੰਧ ਹੋ ਚੁੱਕੀ ਸੀ ਠੀਕ ਆ ਜੀ ਹੁਣ ਕੀ ਮੰਗ ਕੀ ਕਰਦੇ ਹੋ ਕੀ ਚਾਹੁੰਦੇ ਹੋ ਕਿਸ ਤਰੀਕੇ ਨਾਲ ਇਹਨਾਂ ਨੂੰ ਇਨਸਾਫ ਤੁਸੀਂ ਦਿਲਾਓਗੇ ਅਸੀਂ ਤੇ ਚਲੋ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਇਹਦੀ ਗਰੀਬ ਵਿਧਵਾ ਹੈਗੀ ਆ ਤੇ ਇਹ ਇਹਨੂੰ ਇਹਨੇ ਹੁਣ ਵਿਚਾਰੀ ਨੇ ਕਿਤੇ ਉੱਤੋਂ ਦੀ ਉੱਡ ਕੇ ਤੇ ਜਾਣਾ ਨਹੀਂ ਹੈਗਾ ਇਹਦੀ 4 ਫੁੱਟ ਦੀ ਗਲੀ ਛਡਾਈ ਜਾਵੇ ਪ੍ਰਸ਼ਾਸਨ ਸਾਥ ਦੇਵੇ ਇਹਦਾ ਵਿਧਵਾ ਲੇਡੀ ਹੈਗੀ ਆ ਤਾਂ ਇਹਦਾ ਸਾਥ ਦੇਣ ਤੇ ਜਿੰਨਾ ਸਾਡੇ ਕੋਲ ਹੋਊਗਾ ਅਸੀਂ ਵੀ ਸਾਥ ਦੇਵਾਂਗੇ ਜੇ ਪ੍ਰਸ਼ਾਸਨ ਜਾਂ ਪੁਲਿਸ ਵਾਲੇ ਨਹੀਂ ਸਾਡੀ ਕੋਈ ਇੱਛ ਸੁਣਨਗੇ ਅਸੀਂ ਪੂਰੀ ਪੰਚਾਇਤ ਦੇ ਮੈਂਬਰ ਹਾਜ਼ਰ ਰਹਿ ਕੇ ਇੱਥੇ ਫਿਰ ਅਸੀਂ ਇਹ ਕੰਧ ਜਿਹੜੀ ਆਪਤਾ ਠੀਕ ਆ ਜਿਹੜੀ ਪੰਚਾਇਤ ਹੈਗੀ ਉਹ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੀ ਹੈ ਕੀ ਕਹਿੰਦੇ ਹੋ ਇਹ ਸਾਰੇ ਮੈਂਬਰ ਜੀ ਇਹੋ ਹੀ ਕਹਿੰਦੇ ਇਹਨਾਂ ਨੂੰ ਰਸਤਾ ਮਿਲਣਾ ਚਾਹੀਦਾ ਇਹਨਾਂ ਦਾ ਰਸਤਾ ਹੈਗਾ ਸੀ ਇਹ ਰਸਤਾ ਇਹਨਾਂ ਦਾ ਇਹੋ ਹੀ ਸੀ ਜੀ ਅੱਛਾ ਜੀ ਪੂਰਾ ਪਿੰਡ ਕਹਿੰਦਾ ਜੀ ਰਸਤਾ ਇਹਨਾਂ ਦਾ ਇਹੋ ਨਾਲੇ ਮੈਂ ਤਾਂ ਖੁਦ 30-35 ਸਾਲ ਤੋਂ ਦੇਖਦੀ ਇਹਨਾਂ ਦਾ ਰਸਤਾ ਇਹੋ ਸੀ ਸਰਪੰਚ ਸਾਹਿਬ ਇੱਕ ਸਰਪੰਚ ਦੀ ਜਿਹੜੀ ਗੱਦੀ ਬਹੁਤ ਵੱਡੀ ਹੁੰਦੀ ਹੈ ਔਰ ਸਰਪੰਚ ਦਾ ਕੰਮ ਹੁੰਦਾ ਪੂਰੇ ਪਿੰਡ ਨੂੰ ਇਨਸਾਫ ਦਿਲਾਣਾ ਤਾਂ ਕਿਸ ਤਰੀਕੇ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਊਗਾ
ਹੁਣ ਅਸੀਂ ਤਾਂ 4 ਫੁੱਟ ਦਾ ਰਸਤਾ ਜਿਹੜਾ ਲੈ ਕੇ ਦਿੱਤਾ ਇਹਨਾਂ ਨੂੰ ਦਵਾਇਆ ਸੀ ਫਿਰ ਉਹ ਜਦੋਂ ਗਾਲੀ ਗਲੋਚ ਕਰਦੇ ਸਾਰਾ ਕੁਝ ਇਹ ਵਿਚਾਰੇ ਨੰਗਣੋਂ ਹਟ ਕੇ ਡਰਦੇ ਹੁਣ ਨੰਗਣੋਂ ਹੋਣੇ ਘਰ ਨਹੀਂ ਸੀ ਹੈਗੇ ਕੀ ਗਾਲੀ ਗਲੋਚ ਜਿੱਦਾਂ ਤੁਸੀਂ ਕਿਹਾ ਗਾਲੀ ਗਲੋਚ ਕਰਦੇ ਆ ਔਰ ਮਾਰਨ ਕੁੱਟਣ ਦੀ ਧਮਕੀਆਂ ਆਉਂਦੀਆਂ ਉਸ ਨੂੰ ਲੈ ਕੇ ਤੁਸੀਂ ਇਹਨਾਂ ਦੇ ਨਾਲ ਜਾ ਕੇ ਥਾਣੇ ਦੇ ਵਿੱਚ ਕੰਪਲੇਂਟ ਦਵੋਗੇ ਨਹੀਂ ਕੀਤੀ ਕੰਪਲੇਂਟ ਨਹੀਂ ਅਸੀਂ ਕੀਤੀ ਕਿਉਂਕਿ ਸਾਨੂੰ ਇਹ ਜਾ ਕੇ ਦੱਸਦੇ ਆ ਬਿਲਕੁਲ ਮੈਂ ਇਹ ਕਹਿੰਦਾ ਪਿਆ ਸਰਪੰਚ ਸਾਹਿਬ ਕਿ ਹੁਣ ਕਰੂੰਗੇ ਉਹਦੀ ਕੰਪਲੇਂਟ ਹਾਂਜੀ ਹੁਣ ਕਰਾਂਗੇ ਜੀ ਠੀਕ ਹੈ ਜੀ ਤਾਂ ਸਾਰਾ ਮਾਮਲਾ ਹੀ ਖਰਾਬ ਕਰ ਦਿੱਤਾ ਕੰਧ ਕੱਟ ਕੇ ਚਲੋ ਰਸਤਾ ਕਿਹੜਾ ਥਾਣਾ ਲੱਗਦਾ ਜੀ ਸਾਨੂੰ ਸਦਰ ਲੱਗਦਾ ਜੀ ਇਹਨਾਂ ਨੂੰ ਕੌਣ ਮਾਰਨ ਕੁੱਟਣ ਦੀ ਧਮਕੀ ਕੌਣ ਦਿੰਦਾ ਕੀ ਨਾਮ ਉਹਨਾਂ ਦਾ ਇਹਨਾਂ ਦੇ ਦਿਓਰ ਦੇ ਬੇਟੇ ਆ ਜਿੱਦਾਂ ਇਹ ਮੈਨੂੰ ਦੱਸ ਕੇ ਆਉਂਦੇ ਆ ਜੀ ਉਹ ਧਮਕੀ ਦਿੰਦੇ ਆ ਜੀ ਇਹ ਮੈਨੂੰ ਦੱਸ ਕੇ ਆਉਂਦੇ ਆ ਜੀ ਪਾਣੀ ਮਾੜਾ ਜਿਹਾ ਡੁੱਲਦਾ ਤਾਂ ਵੀ ਸਾਨੂੰ ਠੀਕ ਹੈ ਜੀ ਅੱਜ ਉਹਨਾਂ ਦੀ ਕੰਪਲੇਂਟ ਦਵੋਗੇ ਤੁਸੀਂ ਹਾਂਜੀ ਅੱਜ ਇਹਨਾਂ ਲੇਕਿਨ ਥਾਣੇ ਜੇ ਗਏ ਸੀ ਉੱਥੇ ਸੁਣਵਾਈ ਨਹੀਂ ਹੋਈ ਨਹੀਂ ਇਹ ਗਿਆ ਮੈਂ ਤਾਂ ਨਹੀਂ ਗਈ ਹੈਗੀ ਇਹ ਐਪਲੀਕੇਸ਼ਨ ਲੈ ਕੇ ਗਿਆ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਠੀਕ ਹਾਂਜੀ ਹਾਂਜੀ ਓਕੇ ਥੈਂਕ ਯੂ ਤੁਸੀਂ ਆ ਇੱਥੇ ਇੱਕ ਨੋਟ ਚੀਜ਼ ਕਰੋ ਆ 4 ਫੁੱਟ ਦਾ ਇਹਨਾਂ ਨੂੰ ਆ ਜਿਹੜਾ ਰਸਤਾ ਦਿੱਤਾ ਗਿਆ ਸੀ ਹਾਂਜੀ ਦਿੱਤਾ ਗਿਆ ਸੀ ਤੇ ਚਲੋ ਇਹ ਵੀ ਰਜਾਮੰਦਗੀ ਹੋਈ ਵੀ ਚਲ ਤੁਸੀਂ ਇੱਕ ਪਿੱਲਰ ਕੱਢ ਕੇ ਲੈਂਟਰ ਪਾ ਲਓ ਕੋਈ ਗੱਲ ਨਹੀਂ ਗਲੀ ਛੱਤ ਲਓ ਤੁਸੀਂ ਤੇ ਅਸੀਂ ਥੱਲਿਓਂ ਦੀ ਲੰਗੀ ਜਾਵਾਂਗੇ ਠੀਕ ਹੈ ਜੀ ਹਾਂਜੀ ਇਹ 4 ਫੁੱਟ ਦੀ ਗਲੀ ਤੇ ਅੱਜ ਪਰਦਾ ਕੀਤਾ ਹੈ ਤੇ ਆ ਜਿਹੜਾ ਨਿਕਾਸ ਆ ਪਾਣੀ ਦਾ ਇਹ ਉਧਰ ਹੀ ਜਾਂਦਾ ਜੀ ਉਹ ਦੇਖੋ ਜੀ ਪੀਣ ਵਾਲੇ ਪਾਣੀ ਦਾ ਵੀ ਇੱਧਰ ਹੀ ਆਉਂਦਾ ਹੈ ਤੇ ਕੱਲ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਜਾ ਰਿਹਾ ਉਹ ਤਾਂ ਬੰਦ ਕਰ ਸਕਦੇ ਆ ਨਹੀਂ ਜੀ ਪਹਿਲਾਂ ਤਾਂ ਗਲੀ ਕਰਕੇ ਪਿਆ ਹੋਇਆ ਜੀ ਨਹੀਂ ਅੱਜ ਜਿੱਦਾਂ ਗਲੀ ਗੰਦ ਕਰਦੀ ਕੱਲ ਨੂੰ ਬੰਦ ਕਰ ਦੋਗੇ ਤਾਂ ਇਹ ਪਰਿਵਾਰ ਪਾਣੀ ਕਿੱਥੋਂ ਪੀਊਗਾ ਫਿਰ ਇਹ ਦੇਖ ਲਓ ਤਾਂ ਤੁਸੀਂ ਇਹਨਾਂ ਨੂੰ ਕਿੱਥੋਂ ਦੀ ਕੋਈ ਪੰਚਾਇਤ ਵੀ ਕਿੱਧਰੋਂ ਦੀ ਇੰਨੀ ਪਾਈਪਲਾਈਨ ਪਾ ਕੇ ਦੇਊਗੀ ਇਹ ਗਰੀਬ ਹੈ ਇਹ ਕਿੱਥੋਂ ਪਾਈਪਲਾਈਨ ਪਾਉਣਗੇ ਪਾਣੀ ਤੋਂ ਤਾਂ ਅੱਗੇ ਕਿਉਂਕਿ ਇਹ ਜਿਹੜਾ ਝਗੜਾ ਹੋਇਆ ਇਹ 10 ਦਿਨ ਪਾਣੀ ਤੋਂ ਸਰਪੰਚ ਸਾਹਿਬ ਜਿਸ ਹਿਸਾਬ ਨਾਲ ਇਹ ਰਸਤਾ ਜਾ ਰਿਹਾ ਪਾਈਪ ਜਾ ਰਹੀ ਹੈ ਪਾਣੀ ਦੀ ਵਾਟਰ ਸਪਲਾਈ ਦੀ ਪਾਈਪ ਜਾ ਰਹੀ ਹੈ ਤਾਂ ਯਾਨੀ ਕਿ ਇਹ ਜਿਹੜੀ ਹੈ ਪੰਚਾਇਤੀ ਗਲੀ ਹੋ ਸਕਦੀ ਹਾਂਜੀ ਪੰਚਾਇਤੀ ਗਲੀ ਸੀ ਤੇ ਉਸ ਤੋਂ ਬਾਅਦ ਪੰਚਾਇਤੀ ਗਲੀ ਤੇ ਇਹਨਾਂ ਨੇ ਆਪਣਾ ਹੱਕ ਜਤਾ ਲਿਆ ਹਾਂਜੀ ਹਾਂਜੀ ਪੰਚਾਇਤੀ ਗਲੀ ਤੇ ਜਤਾਇਆ ਜੀ ਇਹਨਾਂ ਚਲੋ ਠੀਕ ਹੈ ਜੀ ਕਿਸੇ ਦੀ ਮੰਨੀ ਨਹੀਂ ਹੈਗੀ ਜੀ ਚਲੋ ਗਰੀਬ ਵਿਧਵਾ ਭਰਜਾਈ ਹੈਗੀ ਆ 4 ਫੁੱਟ ਗਲੀ ਦੇ ਵੀ ਦਿਓ ਤੇ ਫੇਰ ਕੀ ਸੀ ਨਾਲੇ ਦਿੱਤੀ ਹੋਈ ਸੀ ਠੀਕ ਹੈ ਜੀ ਠੀਕ ਆ ਹਾਂਜੀ ਆ ਦੇਖੋ ਪੋਤਾ ਮੇਰਾ 6ਵੇਂ ਸਾਲ ਚ ਲੱਗ ਗਿਆ ਨਾ ਤੁਰਦਾ ਫੇਰਦਾ ਇਹ ਇਹਦੀ ਰਸਤਾ ਨਾ ਕਿ ਤੁਰਦਾ ਤਾਂ ਫੇਰਦਾ ਨਾ ਬੋਲਦਾ ਤਾਂ ਚੱਲਦਾ ਹੈ ਹੁਣ ਇਹ ਨਾ ਘਰ ਹੋਣ ਦੀ ਵਜ੍ਹਾ ਚ ਐਕਸੀਡੈਂਟ ਘਰੋਂ ਹੀ ਗਏ ਹੋਏ ਕੰਮ ਲਈ ਲੁਧਿਆਣੇ ਤੇ ਮਗਰੋਂ ਆ ਕੁਛ ਹੋ ਗਿਆ